स्वागत है किसान वीरो तुहाडा सिरक डेयरी फार्मिंग दे विच। किसान वीरो अज जिहड़ी वीडियो बना रहे हैं पिंड झोक हरिहर ते ए फिरोजपुर जिले का पिंड नैशनल हाईवे है दोस्तों जिहड़ा मलोट तो मुकसर हुंदिया सादक वैजदी फिरोजपुर नूं आउंदा है ते उहदे उपर ये पिंड जिहड़ा रोड दे उत्ते ही आ जांदा है। सादक वाले पासों आउणा होवे तां पहला जिहड़ा पेट्रोल पंप झोक हरिहर पिंड दे विच वड़दिआं तों उत्थे ही बाई जी होरां दा घर रहायश है जिथे पशु रखे हुए है, पंप भी इन्हां दा अपना। अज दी वीडियो च इक तुहानूं झोटी दिखाउणी है दोस्तो, मुरा नसल दी है, चंगे दुध वाली ताजी, बिल्कुल सूई भी, बच्चा भी इहदे नाल जिहड़ा फीमेल काफ है। डिटेल सारी आपां पुछांगे, वीडियो नूं एंड तक देखियो। जिहनूं इह झोटी इह मझ चंगी लगूगी आके आपदी तसली नाल खरीद लिओ। थोड़ी जिही इनफॉर्मेशन होर दे दिंदा दोस्तो, इत्थों पहलां वीडियो बनाई सी गैर नसल दीआं गावां दा, इन्हां नूं शौक है उहदे करके बहुतियां गावां दे सैक्सड सीमन भी यूज करदे आ, गिर दीआं जिवें तूफान ते चेतक दीआं सैक्सड सीमन तों बच्चियां भी आईआं होईआं जिहड़ियां अगे प्रैगनेंट हो रहीआं। सो इन्हां नूं मेन शौक जिहड़ा उह गिर नसल दा, नाल इह कट्टी जिहड़ी उस मझ दी है जिहड़ी हुण तुहानूं दिखाउणी आ, विकाऊ कीती है। ये तो बिना जे घर च जर्सी गावां देखिए तो वह भी रखी हुई, सिर्फ शौक का काम है दोस्तों। ये पशु जिहड़े रखे है गावां दे विच देसी ब्रीड ते मझां दे विच जिहड़ी है मुरा नसल इन्हां कोल रखी हुई है। सो आओ आपां गलबात करदे हां इस मझ बारे, विकाऊ है ते नाल तुहानूं इह तोर के दिखावांगे। जिहनूं चंगी लगू आके आपदी तसली नाल तुसीं खरीद लिओ। नंबर मैं बाई जी उहनां दा स्क्रीन ते ला दूंगा। सति श्री अकाल। सति श्री अकाल। नाम दस्सो जी अपना। नाम हरपाल सिंह। अच्छा, पिछली बार भी वीडियो बनाई सी, उदों कुछ कु नाग आपां गिर नसल दे सेल कीते सी ना जी। बिलकुल। गिर दा शौक फिर तुहानूं पहलां तों ही है? हां, गिर दा जी 3-4 साल हो गए। अच्छा। जदों दा ए टू मिल्क दा पता लग्गिआ। अच्छा। क्योंकि असीं ज्यादा घरे यूज करन वास्ते ही पशु रखदे आं। ठीक है। साडा दुध दा व्यापार नहीं, कुछ नहीं। ठीक है। ਤੇ ਬੇਟੇ ਨੂੰ ਬਰੀਡਿੰਗ ਦਾ ਸ਼ੌਕ ਸੀਗਾ, ਇਸ ਕਰਕੇ ਫਿਰ ਭਾਵਨਗਰ ਦੀ ਬਰੀਡ ਅਸੀਂ ਗੁਜਰਾਤ ਤੋਂ ਲੈ ਕੇ ਆਏ। ਠੀਕ ਹੈ। ਤੇ ਉਹਨਾਂ ਦੇ ਫਿਰ ਅੱਗੇ ਸਾਡੇ ਕੋਲੇ ਬੱਚੇ ਬੱਚੀਆਂ ਵੀ ਆ ਗਏ ਆ। ਠੀਕ ਹੈ। ਅੱਗੇ ਜਾਣੀ ਟੋਟਲ ਕੰਮ ਆਪਾਂ ਗਿਰਤੇ ਹੀ ਕਰ ਰਹੇ ਹਾਂ। ਟੋਟਲ ਸਾਰਾ ਦੇਸੀ ਗਿਰ ਤੇ ਥਾਰ ਪਾਰਕਰ ਦੋ ਆਪਣੇ ਦੋ ਬਰੀਡ ਰੱਖੀਆਂ ਵੀ ਹੈ। ਅੱਛਾ, ਮੱਝਾਂ ਦੇ ਵਿੱਚ ਜਿਹੜੀ ਅੱਜ ਇਹ ਆਪਾਂ ਝੋਟੀ ਵਿਕਾਊ ਕੀਤੀ ਹੈ, ਘਰ ਦੀ ਹੈ ਜਾਂ ਆਪਣੀ ਖਰੀਦੀ ਹੈ? ਨਹੀਂ ਜੀ, ਇਹ ਮੈਂ ਪਿਛਲੇ ਸੂਬੇ ਲੈ ਕੇ ਆਇਆ ਸੀਗਾ, ਹਰਿਆਣੇ ਤੋਂ ਮੰਗਾਈ ਸੀ। ਠੀਕ ਹੈ। बच्चे ਨੂੰ ਪਿਆਉਣ। ਠੀਕ ਹੈ। ਹੁਣ ਦੂਜਾ ਸੂਆ ਸੂਈ ਹੈ ਨਾ ਇਹ? ਹਾਂ, ਹੁਣ ਦੂਜਾ ਸੂਆ। ਕਿੱਦੇ ਸੂਈ ਹੈ ਜੀ ਇਹ? ਕੱਲ ਸੂਈ ਹੈ। ਜੇਰ ਸਾਰਾ ਕੁਛ ਸਹੀ ਪੈ ਗਿਆ? ਤਕਰੀਬਨ 5-6 ਵਜੇ ਪੈ ਗਈ ਸੀਗੀ। ਉਹਦੀ ਤਾਂ ਮੇਰੇ ਖਿਆਲ ਚ ਵੀਡੀਓ ਵੀ ਆਪਾਂ ਬਣਾ ਕੇ ਰੱਖੀ, ਮੇਰੇ ਕੋਲੇ ਅਪਲੋਡ ਹੈ। ਠੀਕ ਹੈ। ਅੱਛਾ, ਇਹ ਆਪ ਦਾ ਕੁਛ ਪਤਾ ਹੈ ਕਿਹੜੇ ਸੀਮਨ ਦੀ ਹੈ? ਇਹ ਆਪ ਤਾਂ ਜੀ HLDDV ਦੇ ਸੀਮਨ ਦੀ ਹੈ। ਠੀਕ ਹੈ। ਜਿਸ ਘਰ ਚੋਂ ਅਸੀਂ ਲਿਆਂਦੀ ਆ। ਠੀਕ ਹੈ। ਜਿਹੜੇ ਯੁਵਰਾਜ ਦਾ ਬੁੱਲ ਹੈ, ਜਿਨ੍ਹਾਂ ਕੋਲੇ ਮਾਮਨ ਡੇਰੀ ਫਾਰਮ ਕਾਫੀ ਮਸ਼ਹੂਰ ਹੋਇਆ ਯੂਟਿਊਬ ਤੇ। ਅੱਛਾ। ਉਹਨਾਂ ਦੇ ਘਰਾਂ ਚੋਂ ਲਿਆਂਦੀ ਸੀ ਉਹ। ਠੀਕ ਹੈ। ਅੱਛਾ, ਅੱਗੇ ਹੁਣ ਜਿਹੜੀ ਇਹਨੇ ਕੱਟੀ ਦਿੱਤੀ ਉਹ ਕਿਹੜੇ ਸੀਮਨ ਦੀ ਹੈ? ਜੂਨੀਅਰ ਸੁਲਤਾਨ ਦੀ ਹੈ। ਜੂਨੀਅਰ ਸੁਲਤਾਨ ਦੀ। ਰੇਟ ਇਹਦਾ ਕੀ ਰੱਖਿਆ ਜੀ? ਰੇਟ 1,45,000। 1,45,000। ਇੱਕ ਸਿੰਘ ਦਾ ਕਵਰ ਲੱਥਾ ਲੱਗਦਾ ਉਤੋਂ ਪੋਪਲਾ? ਹਾਂ, ਸਿੰਘ ਜੀ ਆਹ ਸੰਗਲ ਪਾਉਣ ਕਰਕੇ ਹੋ ਜਾਂਦਾ ਹੈ, ਸੰਗਲ ਚੜ ਕੇ ਨਿਕਲ ਗਿਆ ਤਾਂ ਪੋਪਲਾ ਵੀ ਮੇਰੇ ਕੋਲ ਹੀ ਪਿਆ। ਠੀਕ ਹੈ। ਤੇ ਉਹ ਉੱਪਰੋਂ ਲੈ ਗਿਆ, ਬਾਕੀ ਦੂਸਰਾ ਬਿਲਕੁਲ ਠੀਕ ਹੈ। ਸੋ ਦੋਸਤੋ, ਝੋਟੀ ਤੁਹਾਨੂੰ ਦਿਖਾਉਣਾ, ਦੂਜਾ ਸੂਆ ਸੂਈ ਹੈ, ਇਸ ਸਿੰਘ ਦਾ ਉੱਪਰਲਾ ਖੋਲ ਲੱਥਾ, ਦੂਜਾ ਸਿੰਘ ਬਿਲਕੁਲ ਕੁੰਡਾ, ਇਹਦਾ ਵੀ ਪੋਪਲਾ ਹੈਗਾ ਇਹਨਾਂ ਦੇ ਕੋਲ। ਕੱਲ ਸੂਈ ਹੈ, ਜੇਰ ਸਹੀ ਪੈ ਗਈ, ਉਹਦੀ ਵੀਡੀਓ ਬਣਾ ਕੇ ਰੱਖੀ ਵੀ ਹੈ, ਥਣ ਹਵਾਨਾ ਤੁਹਾਨੂੰ ਤੁਰਦੀ ਮੱਝ ਦਿਖਾਊਗੀ। ਵੀਡੀਓ ਜਿਹੜੀ ਉਹ ਦੁਪਹਿਰ ਜੇ ਦੇ ਟਾਈਮ ਦੀ ਹੈ ਅਤੇ ਸੁਬਹਾ ਮਿਲਕਿੰਗ ਇਹਦੀ ਹੋਈ ਵੀ ਹੈ। ਥਣ ਦਾ ਸਾਈਜ਼ ਦੇਖ ਲਓ, ਨਾੜਾਂ ਥਣਾਂ 'ਤੇ ਬਹੁਤ ਹੈ। ਇੱਕ ਪਰਲੇ ਪਾਸੇ ਜਿਹੜਾ ਬਹਿਣੀ ਕਬਹਿਣੀ ਵਾਲੇ ਪਾਸੇ ਦਾ ਥਣ ਹੈ ਦੋਸਤੋ, ਉਹ ਪਹਿਲਾਂ ਜਦੋਂ ਵੀਡੀਓ ਬਣਾਉਣ ਆਉਣਾ ਸੀ ਤਾਂ ਉਹ ਫੋਨ 'ਤੇ ਵੀ ਗੱਲ ਹੋ ਗਈ ਸੀ, ਉਹ ਕੱਟੀ ਨੇ ਉਹਨੂੰ ਚੁੰਘਿਆ ਤਾਂ ਤੁਹਾਨੂੰ ਛੋਟਾ ਲੱਗੂਗਾ, ਥਣ ਬਿਲਕੁਲ ਸਹੀ ਹੈ, ਇਹ ਗੱਲ ਤੁਹਾਨੂੰ ਦੱਸ ਦਿੰਦੇ ਹਾਂ। ਕਿਉਂਕਿ ਇਹਨਾਂ ਦੇ ਨਾਲ ਜਦੋਂ ਫੋਨ 'ਤੇ ਗੱਲ ਹੋ ਰਹੀ ਸੀ ਵੀਡੀਓ ਬਣਾਉਣ ਸੰਬੰਧੀ, ਉਦੋਂ ਵੀ ਇਹਨਾਂ ਨੇ ਦੱਸਤਾ ਸੀ ਵੀ ਮੂਹਰਲੇ ਥਣ ਨੂੰ ਕੱਟੀ ਨੇ ਮੂੰਹ ਮਾਰ ਲਿਆ। ਬੱਦੀ ਵੀ ਜਿਹੜੀ ਝੋਟੀ ਦੀ ਆਪਾਂ ਜੇ ਗੱਲ ਕਰਦੇ ਹਾਂ ਤਾਂ ਸਾਹਮਣੇ ਸੈਂਟਰ ਦੇ ਵਿੱਚ ਬੱਦੀ ਸੀਗੀ ਅਤੇ ਨਾਲ ਇੱਧਰਲੇ ਪਾਸੇ ਇਹਦੀ ਕੱਟੀ ਆ, ਜਿਹਦੇ ਕਰਕੇ ਉਸ ਸਾਈਡ ਤੋਂ ਉਹਨੇ ਆਪਦਾ ਥਣ ਜਿਹੜਾ ਅਗਲਾ ਥਣ ਉਹ ਦੁੱਧ ਪੀ ਲਿਆ, ਤਾਂ ਹੀ ਮਸਤੀ ਦੇ ਵਿੱਚ ਬੈਠੀ ਹੈ, ਕਿਉਂਕਿ ਦੁੱਧ ਝੋਟੀ ਥੱਲੇ ਚੰਗਾ ਜਿਹੜਾ ਉਮੀਦ ਆ ਵੀ ਉਹ ਹੋਊਗਾ। ਖੋਲੀ ਵੀਰੇ ਨੂੰ ਤੋਰ ਗਏ ਆਪਾਂ, ਸੋ ਬਹੁਤ ਸੋਹਣੇ ਥਣ ਆ ਦੋਸਤੋ, ਪਿਛਲਾ ਥਣ ਵੀ ਚੰਗਾ, 1,45 ਰੇਟ ਆ, ਚੰਗੀ ਸੰਭਾਲੀ ਆ, ਸਿਹਤ ਜੇ ਦੇਖਦੇ ਹਾਂ
ਤਾਂ ਬਹੁਤ ਜ਼ਿਆਦਾ ਇਹਦੀ ਕੇਅਰ ਜਿਹੜੀ ਉਹ ਕੀਤੀ ਹੈ। ਕੋਰ ਕੇ ਤੁਹਾਨੂੰ ਝੋਟੀ ਦਿਖਾਉਣਾ ਦੋਸਤੋ, ਹਵਾਨਾ ਜਿਹੜਾ ਉਹ ਤੁਸੀਂ ਦੇਖ ਲਓਗੇ ਕਾਫੀ ਤਕੜਾ ਹੈ। 1,45,000 ਡਿਮਾਂਡ ਹੈ, ਜ਼ਿਆਦਾਤਰ ਪਸ਼ੂ ਵੱਧਦੇ ਹੀ ਰਹਿੰਦੇ ਆ। ਘੁਮਾਲਾ ਬਾਈ ਇਸ ਦਿਨ ਵੱਡੇ ਢਾਂਚੇ ਦੀ ਹੈ, ਖੁੱਲ੍ਹੇ ਪੈਠ ਪੁੜੇ ਦੀ ਹੈ, ਸੰਭਾਲ ਜਿਹੜੀ ਉਹ ਹੱਦੋਂ ਵੱਧ ਕੀਤੀ ਵੀ ਹੈ, ਤੁਹਾਨੂੰ ਦਿਸਦੀ ਹੋਣੀ ਹੈ ਇਹਦੀ ਸਿਹਤ। ਹਵਾਨਾ ਜੇ ਦੇਖਦੇ ਹਾਂ ਤਾਂ ਉਹ ਵੀ ਬਹੁਤ ਚੰਗਾ ਦੋਸਤੋ ਤਿਆਰ ਹੈ, ਥਣਾਂ 'ਚ ਬਿੱਥੀ ਪਿਛਲਿਆਂ 'ਚ ਜ਼ਰੂਰ ਤੁਸੀਂ ਦੇਖੋਗੇ ਬਹੁਤ ਚੰਗੀ ਹੈ। ਤੋ ਇੱਧਰੋਂ ਵੀ ਆਪਾਂ ਥਾਂ ਹਵਾਨਾ ਦੇਖਦੇ ਹਾਂ ਤਾਂ ਬਹੁਤ ਸੋਹਣਾ ਘੁਮਾਲਾ ਘੁਮਾ। ਸੋ ਇਹ ਮੱਝ ਦੋਸਤੋ ਫੋਰ ਸੇਲ ਆ, ਵਿਕਾਊ ਹੈ, ਉੱਥੇ ਅੰਦਰ ਹੀ ਲੈ ਜਾ ਜਿੱਥੇ ਬਣਦਾ ਹੁੰਦਾ। ਸੋ ਇਹ ਦੱਸੋ ਤੁਸੀਂ ਜਿਹੜਾ ਵੀਰ ਖਰੀਦਣਾ ਚਾਹੇ, HLDB ਦੇ ਸੀਮਣ ਦੀ ਆਪ ਹੈ ਇਹ, ਅਤੇ ਅੱਗੇ ਜਿਹੜਾ ਇਹਦੇ ਸੀਮਣ ਲੱਗਾ ਸੀਗਾ ਉਹ ਜੂਨੀਅਰ ਸੁਲਤਾਨ ਦਾ ਲੱਗਾ ਸੀ, ਜਿਹਦੀ ਫੀਮੇਲ ਕਾਫ ਇਹਦੇ ਨਾਲ ਹੈ। ਇਸ ਸਾਈਡ 'ਤੇ ਦੱਸੋ ਵੱਧੀ ਸੀ ਅਤੇ ਕੱਟੀ ਨੇ ਇਸ ਸਾਈਡ ਤੋਂ ਜਿਹੜਾ ਇਹਨੂੰ ਮੂੰਹ ਮਾਰ ਕੇ ਇਹਦਾ ਥਣ ਜਿਹੜਾ ਉਹਦਾ ਦੁੱਧ ਕੁਛ ਚੁੰਘ ਲਿਆ, ਹਾਲਾਂਕਿ ਫਿਰ ਵੀ ਜੋਸ਼ 'ਚ ਹੈ ਥਣ। ਥਣਾਂ 'ਚ ਬਿੱਥੀ ਚੰਗੀ ਹੈ, ਵਾਰ ਵਾਰ ਦਿਖਾ ਰਿਹਾ, ਹਵਾਨਾ ਅੱਗੇ ਨੂੰ ਵੀ ਚੰਗਾ, ਹਜੇ ਕੱਲ੍ਹ ਹੀ ਸੂਈ ਆ ਉਹਦੇ ਕਰਕੇ ਤੁਹਾਨੂੰ ਇਹਨੇ ਪੱਠੇ ਨਹੀਂ ਪੂਰੇ ਚੱਕੇ, ਜਿਹਦੇ ਕਰਕੇ ਤੁਹਾਨੂੰ ਲੱਕਾ ਜਿਹਾ ਬੱਚਾ ਦਿਸੂਗਾ। ਜਿਹੜੀ ਕੱਟੀ ਆ ਦੋਸਤੋ ਉਹ ਵੀ ਤੁਹਾਨੂੰ ਜ਼ਰੂਰ ਕੋਸ਼ਿਸ਼ ਕਰੂੰਗਾ ਠਾ ਕੇ ਦਿਖਾਉਣ ਦੀ, ਬਿਲਕੁਲ ਬਰੀਕ ਪਤਲੀ ਬੂਸ ਹੈ ਇਹਦੀ ਕੱਟੀ ਦੀ। ਕੱਟੀ ਵੀ ਦੋਸਤੋ ਬਹੁਤ ਚੰਗੀ ਮੱਝ ਨੇ ਦਿੱਤੀ ਹੈ, ਤੁਸੀਂ ਦੇਖੋਗੇ ਕਿਉਂਕਿ ਮੱਝ ਚੰਗੀ ਹੈ, ਵੱਡੇ ਢਾਂਚੇ ਦੀ ਹੈ, ਤਾਂ ਬੱਚਾ ਤੁਸੀਂ ਜਨਮ ਤੋਂ ਹੀ ਦੇਖ ਲਓ ਖੁਰਲੀ ਨਾਲੋਂ ਦੋਸਤੋ ਤਪਦੀ ਹੈ ਹੁਣੇ, ਕਿਉਂਕਿ ਬੁਰਾ ਨਸਲ ਹੈ, ਕੱਦ ਕੱਟ ਚੰਗਾ ਕਰੂ। ਪੂਛ ਥੋੜ੍ਹੇ ਜਿਹੇ ਵਾਲ ਹੇਠੋਂ ਜੋ ਵਾਈਟ ਕੱਟੀ ਦੇ ਆਏ ਆ, ਸੋ ਇਹ ਦੋ ਨਾਕ ਬਣ ਜਾਂਦੇ ਆ ਦੋਸਤੋ ਜੇ ਫੀਮੇਲ ਕਾਫ ਹੋਵੇ ਚੰਗੀ ਮੱਝ ਦੇ ਮਗਰ, ਕਿਉਂਕਿ ਸੇਵਾ ਦੇ ਨਾਲ ਛੇਤੀ ਤਿਆਰ ਹੋ ਜਾਂਦੇ ਆ ਬੱਚੇ। ਇਹ ਮੱਝ ਇੱਕ ਹੀ ਆ ਦੋਸਤੋ ਜਿਹੜੀ ਵਿਕਾਊ ਆ, ਗਾਵਾਂ ਦੇ ਵਿੱਚੋਂ ਕੋਈ ਨਾਗ ਵਿਕਾਊ ਨਹੀਂ ਗਾ, ਸਿਰਫ ਇਹ ਮੱਝ ਜਿਹੜੀ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ ਜਿਹੜੀ ਤੁਹਾਨੂੰ ਦਿਖਾ ਰਹੇ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।